جناب اے دیکھ لو صبح دا آغاز ہو چکی ہے ماشاء اللہ تبارک اللہ زبردست قسم دی میرے راتی کو تھوڑی جی ہلکی جی کو بارش ہوئی ہے یا نہیں ویسے تو ہونے والا کام کیتے ہیں اے جناب ہوں لوش ہو گئی الحمدللہ اسی بھی بالکل ریڈی سٹیڈی ہیں یاسر بھائی ناشتہ بنا دین پہ ناشتہ کرنا ہے تو پھر ساری انشاءاللہ جڑے نا ایئرپورٹ تے روانگی ہے ٹھیک ہے جی اے دیکھ لو میں تمہیں بلڈنگ بالکل کولوں تکا رہا میں اپنوں چوتھے پلانتے تو میں لگی ہیں جناب اس نے فی الحال سوٹ مارنا پیا جناب الحمدللہ ساڈا واپسی کا سفر شروع ہو گیا اور دیکھو سامنے کیسی زبردست قسم دیا پہاڑیاں نا لیفٹ ہینڈ سے ساڈے جناب نہر چلتی ہے پی تو باقی جڑا ماحول اتنے کا اصل تکان کی چیز جڑی ہے دیکھو صفائی ستھرائی بینچ لگے ہیں سائڈا دے جگہ جگہ دے تسی واک کرو پیدل ٹرو وہ واسطے تمہیں بہن کی جگہ کھجورا پھر لگی ہیں اتنے بھی کیونکہ مامو آخر بھی کھجورا جڑی ہیں اگو روزے کام آنیا یہ لا کے تو ونڈن گے اتنے پھر جلے روزے نا اس سائڈ کا پل دیکھو جناب بھائی جان یاسر سانو چھوڑن جاندے نے پہ ایئرپورٹ پر اس پل کے اپروں اِسی کراس نہیں اِسی سائڈ تک جانے پل تو اس سامنے پل اپروں نہر والا پل ہے تو ماحول دیکھو ماشاء اللہ کتنا صاف ستھرا ادھر دیکھ لو بچوں کے کھیڈن واسطے پارک دسیا کل بھی تمہیں کہ جگہ جگہ تے اتنے جڑا پارک انہوں نے بچوں نے ماشاء اللہ بہت سہولت دیتی ہے تو بچوں کی سہولت وڈیاں کی سہولت ٹورن پھرن والے واسطے پانی دیا ٹوٹیاں لگی ہیں جگہ جگہ تے یہ نہر دیکھ لو جناب اس سائڈ تو نہر آ رہی ہے یہ نہر والے پل تو اِسی گزر گئے ہیں اگو جا کے اتو پشتا آخر اتنے ساڈے ملک چ موٹر وے آخر یہ دیکھو کیسا ماشاء اللہ زبردست قسم کا سین اور دھوپ تو ٹمپریچر اس ویلے بھی تقریباً میرا سولہ پندرہ سولہ ٹمپریچر ہے سونا زبردست رہن والا موسم سی پر کی کریے کیا نہیں جی مامو کدھر گئے ہو اتھے ہی مامو پیچھے کدھر نظر آتے ہیں پے مامو آخیا نہیں جی واپس لازمی جانا ہے صفائی ستھرائی کا ماحول سپر ڈوپر ہے مامو پہ یار اتنے جا کر ہیٹر اگے پہ جی جینوئن اورگینک دی نہیں ہے اے جناب ویا خولیا اے تھلے آ گئی ہے جناب ٹنل آ گئی ہے اتوں نکل گئے دین اگے اِسی جڑے پھر ساری موٹر وے ان شاء اللہ آ جاسی میرا دس پندرہ بھی منٹ کا سفر ہے ساڈا بھی منٹ ساڈے جڑے نے ایئرپورٹ کا سفر ہے اتوں ان شاء اللہ سوا دس بجے اللہ خیر رکھے تو اِسی ایئرپورٹ تک پہنچ جانا تو وہ دس کے بہترین قسم کا محلیا گلیاں بھی کوئی سڑک ٹوٹی ٹلی جڑے نا کوئی کھڈا جمپ نہیں لبا ہے دیکھو جناب کیسی سینری ہے باہر دی زبردست قسم کا ماحول ہے سب تو زیادہ مزدار قسم کا ماحول ہے موسم جڑا نہیں یار موسم بہت ماشاء اللہ زبردست ہے اتنے کا پندرہ سولہ ٹمپریچر ہے کل بھی میں مامو پھر دے رہے ہیں مگر ساڈے کو جڑے بس ہو گئی پھر پھر کے جیکٹ لا کے تو ہاتھ ہی پکڑ لی ہیں سن اسی تو ہوں جا کے کیونکہ مامو نے بڑا شوق آ دن جی دو دن گزرے جڑے بڑے اوکھے گزرے ہیٹر تو بغیر ہیٹر بھی مامو ہوں یوز ٹو ہو گئے نسل چ دیکھ لو سپانشاں نے کتنا کام کیتے ہیں کہ سارے روڈ تے انہوں نے کھجور لائی ہے کیونکہ اتنے بھی ماشاء اللہ کھجور کا بڑا کاروبار ہے نا ہوں اگو جہاں سیزن آنا روزیاں کا تو وہ بہت کاروبار ہے مامو آدھے بھی جس طرح جدہ لگی ہیں سمجھو جدہ ہی انٹر ہو گئے میں گل تو ٹھیک ہے بہرحال جہاں کام ہے نا وہ پورا اس ویلے تریاں کا جانا ہے پیا سامنے پہاڑیاں نظر آ رہی ہیں دل کرتا بندہ اتنا جا کے چڑھا پر مگر اتنی ہمت نہیں پہن لگی کیونکہ مامو جڑے نا وہ پہاڑیاں تے چڑھن دے بڑے شوقین اے جناب مامو باہر ساڈے نکل آئے نا ایئرپورٹ تک پہنچ گئے ہیں جناب یاسر بھائی اے دیکھ سکتے ہو سانو چھوڑا رہے ہیں یاسر بھائی دی ماشاء اللہ پہلے گڈی کا زیارہ کرو جی گڈی یاسر بھائی دی جناب 23 پلیٹ کیا ਇਹ ਦੇਖਿਆ ਜੀ ਯਾਸਰ ਭਾਈ ਦਾ ਕੰਮ ਇਹ ਅਸੀਂ ਏਅਰਪੋਰਟ 'ਤੇ ਪਹੁੰਚ ਆਏ ਹਾਂ ਹੁਣ ਅਸੀਂ ਆਪਣੇ ਬੈਗ ਸ਼ੈਗ ਲੈ ਕੇ ਨਾ ਅੰਦਰ ਨੂੰ ਯਾਸਰ ਭਾਈ ਅੱਲਾਹ ਸੋਹਣੇ ਦੇ ਵਾਲਾ ਅੱਲਾਹ ਖੈਰ ਕਰੇ ਅੱਲਾਹ ਜੀ ਅਸੀਂ ਵੀ ਹੁਣ ਜਿਹੜਾ ਨਾ ਆਪਣਾ ਕੰਮ ਮਕਾਨੇ ਅੱਲਾਹ ਸੋਹਣੇ ਦੇ ਵਾਲਾ ਮਾਮੂ ਆਪਣਾ ਸੌਦਾ ਸਲਬ ਸਾਰਾ ਠੀਕ ਹੈ ਜੀ ਅੱਲਾਹ ਸੋਹਣੇ ਦੇ ਵਾਲਾ ਇਹ ਜਨਾਬ ਅਸੀਂ ਪਹੁੰਚ ਆਏ ਹਾਂ ਐਰੋ ਤਰਮੀਨਾ ਦੇ ਅੰਦਰ ਜਾ ਸਾਂ
ਆਪਣਾ ਅਸੀਂ ਜਿਹੜਾ ਕਰਨਾ ਉਹ ਸਾਹਮਣੇ ਬੋਇਲਿੰਗ ਦਾ ਉਹ ਉੱਥੇ ਚਲੋ ਜੀ ਉਹ ਸਾਹਮਣੇ ਬੋਇਲਿੰਗ ਵਾਲਾ ਜਨਾਬ ਇੱਥੋਂ ਹੀ ਅਸੀਂ ਉੱਪਰ ਜਾ ਕੇ ਆਪਣੀ ਕਰਨੀ ਹੈ ਕਿ ਅਸੀਂ ਇੰਟਰੀ ਕਰਕੇ ਤਾਂ ਸਿੱਧੀ ਅੱਛਾ ਜੀ ਇੱਥੇ ਵੀ ਹੈ ਦੇਖ ਲਓ ਉਬਰ ਅਤੇ ਬੋਲਟ ਇੱਥੇ ਵੀ ਹੈ ਜੀ ਉਹ ਸਾਹਮਣੇ ਬੋਲਟ ਵਾਲੇ ਖਲੋਤੇ ਚੰਗਾ ਵੱਡਾ ਸਟੀਕਰ ਲਾਏ ਆ ਨੇ ਉਹ ਉਬਰ ਵਾਲਿਆਂ ਨੇ ਸਟੀਕਰ ਲਾਉਣ ਨਾ ਲਾਉਣ ਆਪਣੀ ਮਰਜ਼ੀ ਨੇ ਉਹਨਾਂ 'ਤੇ ਚੰਗਾ ਲਾਏ ਆ ਵੱਡਾ ਇਹ ਜਨਾਬ ਆ ਗਿਆ ਅਲਹਮਦੁਲਿਲਾ ਬਾਰਸਾ ਬਾਰਸਲੋਨਾ ਏਅਰਪੋਰਟ ਟਰਮੀਨਲ 1 ਤੋਂ ਅਸੀਂ ਜਨਾਬ ਇਨਸ਼ਾਅੱਲਾ ਐਂਟਰ ਹੋਣ ਲੱਗੇ ਹਾਂ ਬਾਕੀ ਦੀ ਤੁਹਾਨੂੰ ਕਾਰਵਾਈ ਜਿਹੜੀ ਹੈ ਹੁਣ ਇਨਸ਼ਾਅੱਲਾ ਅੰਦਰ ਜਾ ਕੇ ਅਸੀਂ ਤਕਾਂਗੇ ਵੀ ਕੀ ਹਿਸਾਬ ਕਿਤਾਬ ਹੈ ਠੀਕ ਹੈ ਜੀ ਇਹ ਆ ਗਏ ਹਮ ਔਰ ਇਹ ਹੈ ਮਾਮੂ ਔਰ ਇਹ ਹੈ ਹਮ ਜੀ ਅਲਹਮਦੁਲਿਲਾ ਅਸੀਂ ਆਪਣਾ ਸਾਰਾ ਕੁਝ ਜਨਾਬ ਉਧਰੋਂ ਬੋਰਡਿੰਗ ਸ਼ੋਰਡਿੰਗ ਹੋ ਕੇ ਸਕਿਉਰਟੀ ਕਲੀਅਰ ਕਰਕੇ ਤਾਂ ਅਸੀਂ ਅੰਦਰ ਪਹੁੰਚ ਆਏ ਹਾਂ ਹੁਣ ਅਸੀਂ ਆਪਣਾ ਟਾਈਮ ਤੱਕਣਾ ਕਿ ਕਿਹੜੇ ਟਾਈਮ ਦੀ ਸਾਡੀ ਜਨਾਬ ਪਰਵਾਜ਼ ਹੈ ਇਨਸ਼ਾਅੱਲਾ ਉਹ ਤੱਕਣੇ ਆ ਅਤੇ ਫਿਰ ਜਿਹੜਾ ਨਾ ਬਾਕੀ ਬਾਤਾਂ ਬਾਅਦ ਮੈਂ ਤੱਕਦੇ ਹਾਂ ਕਿ ਕਿਆ ਬਰਮਿੰਗਮ ਵੀ 87-54 ਡੀ ਵਾਲੇ ਪਾਸੇ ਮਾਮੂ ਆਖਦੇ ਨੇ ਵੀ ਹਾਂਜੀ ਉਹ ਸਾਹਮਣੇ ਸਾਡੀ ਜਿਹੜੀ ਹੈ ਫਲਾਈਟ ਉਹ ਹੈ VY8754D ਵਾਲੇ ਪਾਸੇ ਅਸੀਂ ਗੇਟ ਕਲੋਜ਼ ਨੂੰ ਤਾਂ ਠੀਕ ਹੈ ਜੀ ਇੱਥੇ ਅੰਦਰ ਪਹੁੰਚ ਆਏ ਹਾਂ ਅੱਲਾ ਖੈਰ ਰੱਖਿਆ ਤਾਂ ਅਤੇ ਬਾਕੀ ਬਾਤਾਂ ਬਾਅਦ ਮੈਂ ਤੱਕਦੇ ਹਾਂ ਅੱਲਾ ਖੈਰ ਕਰਿਆ ਜਨਾਬ ਅਸੀਂ ਉੱਧਰੋਂ ਅੱਲਾ ਖੈਰ ਕੀਤੀ ਪਾਸਪੋਰਟ ਵਾਲਾ ਜਿਹੜਾ ਇਮੀਗ੍ਰੇਸ਼ਨ ਵੀ ਕਲੀਅਰ ਹੋ ਗਈ ਹੈ ਬਾਰਸਲੋਨਾ ਡਿਊਟੀ ਫਰੀ ਸ਼ਾਪ ਉਹ ਡੀ ਵਾਲਾ ਗੇਟ ਹੈ ਜਿਹੜਾ ਇੱਧਰ ਸਾਡਾ ਨੰਬਰ ਲੱਗਿਆ ਹੈਗਾ ਅਸੀਂ ਮੈਂ ਹੁਣ ਬਿਲਕੁਲ ਈਜ਼ੀ ਹੋ ਗਿਆ ਘੰਟਾ ਜੇ ਰਹਿੰਦੇ ਤਕਰੀਬਨ 1 ਘੰਟਾ 10 ਮਿੰਟ ਸਾਡਾ ਅਤੇ ਮੈਂ ਅਸੀਂ ਈਜ਼ੀ ਹੋ ਗਏ ਹੁਣ ਬਹਿ ਜਾਂਦੇ ਹਾਂ ਚੱਲ ਕੇ ਕਿਤੇ ਅੱਲਾ ਖੈਰ ਰੱਖਿਆ ਇਹ ਜਨਾਬ ਅਲਹਮਦੁਲਿਲਾ ਸਾਡਾ ਇਹ ਜਹਾਜ਼ ਖਲੋਤੇ ਆ ਬਿਲਕੁਲ ਰੈਡੀ ਸਟੱਡੀ ਹੋ ਕੇ ਮਾਮੂ ਵੀ ਬਿਲਕੁਲ ਰੈਡੀ ਸਟੱਡੀ ਖਲੋਤੇ ਹਨ ਅਤੇ ਇਹ ਦੇਖ ਹੁਣ ਇਹ ਜਿਹੜਾ ਏਅਰਪੋਰਟ ਦਾ ਨਾ ਉਹ ਦੂਸਰੀ ਸਾਈਡ ਤੋਂ ਅਸੀਂ ਇੰਟਰ ਹੋਏ ਸਾਂ ਅਤੇ ਇਹ ਜਿਹੜਾ ਬਾਰਸਲੋਨਾ ਏਅਰਪੋਰਟ ਟਰਮੀਨਲ 1 ਦਾ ਨਾ ਉਹ ਇੱਥੋਂ ਜਿਹੜੀਆਂ ਗੱਡੀਆਂ ਨਾ ਨਿਕਲਦੀਆਂ ਨੇ ਬਾਹਰ ਆਊਟ ਇਹਦਾ ਇਹ ਬਾਹਰ ਜਾਣ ਵਾਲਾ ਰਸਤਾ ਜਿਹੜਾ ਉਹ ਬੈਰੀਅਰ ਲੱਗੇ ਹੈ ਉੱਥੋਂ ਜਿਹੜਾ ਨੇ ਗੱਡੀਆਂ ਇਸ ਤਰ੍ਹਾਂ ਬਾਹਰ ਆਉਂਦੀਆਂ ਨੇ ਉਹ ਅੱਗੇ ਉੱਥੇ ਯੈਲੋ ਕੈਬ ਆ ਰਹੀ ਹੈ ਉਸ ਪਾਸੋਂ ਇੰਟਰੀ ਹੁੰਦੀ ਅਸੀਂ ਉੱਧਰੋਂ ਫਿਰਦੇ ਫਿਰਦੇ ਜਿਹੜਾ ਨੇ ਇੱਥੇ ਤੱਕ ਪਹੁੰਚੇ ਹਾਂ ਇਹ ਦੇਖ ਸਕਦੇ ਹੋ ਜਨਾਬ ਕਿਸਾ ਜ਼ਬਰਦਸਤ ਕਿਸਮ ਦਾ ਮਾਹੌਲ ਹੈ ਗਰਮੀ ਗਰਮੀ ਟਾਈਪ ਹੈ ਮਤਲਬ ਗਰਮੀ ਲੱਗਦੀ ਹੈ ਵੀ ਹੁਣ ਜਰਸੀ ਮੈਂ ਤਿਆਰੀ ਕੀਤੀ ਹੈ ਇੰਗਲੈਂਡ ਦੇ ਹਿਸਾਬ ਦੀ ਤਾਂ ਗਰਮੀ ਜਿਹੜੀ ਹੈ ਇੱਥੇ ਲੱਗਦੀ ਹੈ ਵੀ ਟਕਾਕ ਹੈ ਤਾਂ ਲੱਗਦਾ ਉਮੀਦ ਹੈ ਇਨਸ਼ਾਅੱਲਾ ਜਹਾਜ਼ ਸਾਡਾ ਜਿਹੜਾ ਨਾ ਟਾਈਮਾਂ ਟਾਈਮਾਂ 'ਤੇ ਉਸੀ ਅੱਲਾ ਖੈਰ ਕਰੇ ਉਹ ਮਾਮੂ ਆ ਰਹੇ ਨੇ ਮੈਂ ਡਰ ਗਿਆ ਮੈਂ ਉਹ ਜਹਾਜ਼ ਕੋਲੋਂ ਮੁੜ ਗਿਆ ਮੈਂ ਅੱਲਾ ਖੈਰ ਕਰਿਆ ਹਰਾ ਮਾਮੂ ਨੂੰ ਰੋਕ ਲਿਆ ਨੇ ਨਹੀਂ ਜਾਣ ਦਿੰਦੇ ਪਏ ਇਹ ਜਨਾਬ ਅਲਹਮਦੁਲਿਲਾ ਜਹਾਜ਼ ਦੇ ਵਿੱਚ ਅਸੀਂ ਟੁਰ ਚਲੇ ਹਾਂ ਆ ਬੱਸ ਹੈ ਗਰਮੀ ਲੱਗ ਰਹੀ ਹੈ ਤਾਂ ਇਨਸ਼ਾਅੱਲਾ ਅੱਲਾ ਪਾਕ ਸਾਨੂੰ ਬਖੈਰ ਰਹੀਏ ਤਾਂ ਆਪਣੀ ਮੰਜ਼ਿਲ ਮਕਸੂਦ ਤੇ ਪਹੁੰਚਾਇਆ ਅੱਛਾ ਜਹਾਜ਼ 'ਚ ਕਾਫੀ ਸਾਰਾ ਜਿਹੜਾ ਨਾ ਵੱਟ ਗੁੰਮਾ ਅਤੇ ਅਬਸ ਹੋ ਗਈ ਸੀ ਹੁਣ ਇਹਨਾਂ ਨੇ ਏਸੀ ਚਲਾਇਆ ਉਹ ਦੇਖੋ ਤੁਸੀਂ ਸਾਹਮਣੇ ਜਿਹੜਾ ਨਾ ਉਹ ਸਾਹਮਣੇ ਲੱਗੀ ਹੈ ਇਹਦੀ ਜਿਹੜਾ ਨਾ ਏਅਰ ਕੂਲਿੰਗ ਦੀ ਜਿਹੜੀ ਹੈ ਉਹ ਨਿਕਲਦਾ ਪਿਆ ਹਵਾ ਨਿਕਲਦੀ ਹੈ ਵੀ ਹੁਣ ਕੋਈ ਥੋੜ੍ਹਾ ਥੋੜ੍ਹਾ ਅੱਲਾ ਦਾ ਸ਼ੁਕਰ ਹੈ ਸਕੂਨ ਹੋਣ ਲੱਗਾ ਜਾਨ ਨਿਕਲਦੀ ਸੀ ਵੀ ਇੰਜਨ ਗਰਮੀ ਨਾਲ ਮੱਤ ਵੱਜਦੀ ਸੀ ਸਹੀ ਗਰਮੀ ਪਾਪਾ ਨਾ ਕਰਨ ਏ ਸੀ ਚਲਾਏ ਨਾ ਦੇਖਿਆ ਜੇ ਨਾ ਉਹ ਜਿਹੜੀ ਉਹਦੀ ਕੂਲਿੰਗ ਦੀ ਹੁੰਦੀ ਹੈ ਨਾ ਉਹ ਨਿਕਲਦੀ ਹੈ ਸਮੁੰਦਰ ਹੈ ਸਾਰਾ ਥੱਲੇ ਜਨਾਬ ਉਹ ਸਮੁੰਦਰ ਕ੍ਰਾਸ ਕਰਨੇ ਆ ਵੀ ਬਾਰਸਲੋਨਾ ਦਾ ਸਮੁੰਦਰ ਅੱਛਾ ਜੀ ਮਾਮੂ ਨੇ ਹੁਣ ਲਿਆ ਜੇ ਫਾਂਟਾ ਕਿਉਂਕਿ ਮਾਮੂ ਆਇਆ ਵੀ ਜਿਹੜੀ ਪਰਸੋਂ ਕਾਫੀ ਪੀਤੀ ਸੀ ਨਾ ਉਹਨੇ ਇਤਨੀ ਕਿ ਮਾਮੂ ਨੂੰ ਗਰਮੀ ਦਿੱਤੀ ਸੀ ਕਿ ਬਾਰਸਲੋਨਾ ਵੀ ਪੂਰਾ ਤਪੇ ਗਿਆ ਸੀ ਹੁਣ ਮਾਮੂ ਆਖਿਆ ਜੀ ਖਾਲੀ ਹੈ ਠੀਕ ਹੈ ਜਨਾਬ ਜੋ ਮਰਜ਼ੀ ਇਹ ਕਰੋ ਜਾ ਰਿਹਾ
ਤੁਹਾਨੂੰ ਸਾਰੇ ਮੰਜ਼ਰ ਜਿਹੜੇ ਨੇ ਇਹ ਮੰਜ਼ਰ ਕਸ਼ੀ ਕਰਕੇ ਦੱਸ ਰਹੇ ਹਾਂ। ਹੁਣ ਇਹ ਮੰਜ਼ਰ ਕਸ਼ੀ ਕਰਕੇ ਦੱਸ ਦਿੱਤੀ ਹੈ ਸਾਨੂੰ। ਦੇਖੋ ਜਨਾਬ ਕਿਸਾ ਜ਼ਬਰਦਸਤ ਨਜ਼ਾਰਾ, ਕਿਹੜਾ ਕਿਹੜਾ ਏਰੀਆ ਜਿਹੜਾ ਨਾ ਉਹ ਦੇਖੋ ਕਿਸ ਤਰ੍ਹਾਂ ਇਸ ਤਰ੍ਹਾਂ ਵੇਲਾ ਭਰਾ, ਉਹ ਪਰਲੇ ਪਾਸੇ ਇਹ ਸਾਰੀ ਆਬਾਦੀ ਆ ਗਈ। ਚਲੋ ਅੱਲਾਹ ਪਾਕ ਖੈਰ ਰੱਖੇ, ਖੈਰੀ ਖੈਰੀ ਸੀ ਜਨਾਬ। ਬਸ ਹੁਣ ਲੈਂਡਿੰਗ 'ਤੇ ਨਜ਼ਦੀਕ ਪਹੁੰਚੇ ਹਾਂ, ਇਹ ਗੱਡੀਆਂ ਥੱਲੇ ਨਜ਼ਰ ਆਉਣ ਲੱਗ ਪਈਆਂ ਨੇ। ਇਨਸ਼ਾ ਅੱਲਾਹ ਸੋਲੀ ਹੋਲੀ ਦਾ ਏਰੀਆ ਜਿਹੜਾ ਨਾ ਇਹ ਸ਼ੁਰੂ ਹੋ ਗਿਆ, ਅਤੇ ਜਹਾਜ਼ ਦੇ ਟਾਇਰ ਵੀ ਖੁੱਲ੍ਹਣ ਲੱਗ ਪਏ ਨੇ ਅਲਹਮਦੁਲਿਲਾਹ। ਬਸ ਉਹ ਜਨਾਬ ਸਾਹਮਣੇ ਐਮਰੇਟ ਵਾਲਿਆਂ ਦਾ, ਅਮਾਰਾਤ ਵਾਲਿਆਂ ਦਾ, ਉਹ ਸਾਹਮਣੇ ਬਰਮਿੰਘਮ ਏਅਰਪੋਰਟ 'ਤੇ ਅਮਾਰਾਤ ਵਾਲਿਆਂ ਦਾ ਜਹਾਜ਼ ਖਲੋਤਿਆ, ਅਤੇ ਸਾਡਾ ਵੀ ਅਲਹਮਦੁਲਿਲਾਹ ਜਨਾਬ ਆਪਣੀ ਜਗ੍ਹਾ 'ਤੇ ਪਹੁੰਚ ਰਿਹਾ। ਹੁਣ ਅਸੀਂ ਸਮਾਨ ਸ਼ਾਮ ਚੁੱਕੀਏ ਅਤੇ ਅੱਲਾਹ ਨੂੰ ਯਾਦ ਕਰਕੇ ਨਿਕਲੀਏ। ਚਲੋ ਕੋਈ ਗੱਲ ਨਹੀਂ, ਫਿਰ ਹੁਣ ਇਹ ਤਾਂ ਹੋਣਾ ਹੀ ਹੋਣਾ ਵੈ। ਮਾਣ ਜਿਹਨਾਂ ਲੋਕਾਂ ਦਾ ਸੀ ਉਹ ਵੀ ਨਿਕਲ ਗਿਆ। ਇੱਥੇ ਅਸੀਂ ਸਾਹਮਣੇ ਆਉਣਾ, ਇਮੀਗ੍ਰੇਸ਼ਨ ਚੁੱਕੀ ਲਈਏ ਰੋਕ ਹੈ, ਅਤੇ ਫਿਰ ਅਗਲਾ ਜੁਗਾੜ ਇਨਸ਼ਾ ਅੱਲਾਹ। ਇਹ ਜਨਾਬ ਆਵਾਮ ਅੰਦਰੋਂ ਜਿਹਨਾਂ ਦਾ ਸਮਾਨ ਆਉਂਦਾ ਪਿਆ, ਹੋਰ ਵੀ ਕਾਫੀ ਫਲੈਟਾਂ ਆਈਆਂ। ਇਹ ਜਿਹਨਾਂ ਦਾ ਸਮਾਨ ਆਉਣਾ ਇਹ ਉਹ ਲੋਕ ਸਮਾਨ ਆਪਣਾ ਲੈ ਰਹੇ ਨੇ, ਅਤੇ ਮੈਂ ਅਸਾਂ ਦਾ ਕੰਮ ਜਿਹੜਾ ਸਟੇਟ ਵੇ ਉੱਥੇ ਪਾਸਪੋਰਟ ਚੈੱਕ ਕਰਾਉਣ ਦਾ ਉਹਨਾਂ ਜਾਓਗੀ ਤੁਸੀਂ, ਬਸ ਇਹ ਨਿਕਲੋ ਬਾਹਰ। ਇਹ ਬਾਕੀ ਆਵਾਮ ਜਿਹੜੀ ਹੈ ਉਹ ਲੱਗੀ ਹੈ। ਹਾਂਜੀ ਅਮਜਦ ਸਾਹਿਬ ਨਾਲ ਰਾਬਤਾ ਹੋਇਆ, ਉਹਨਾਂ ਹਜੇ ਅਸੀਂ ਆ ਰਹੇ ਹਾਂ। ਮੈਂ ਹਜੇ ਅਸੀਂ ਵੀ ਬਾਹਰ ਪਹੁੰਚ ਆਉਂਦੇ ਹਾਂ, ਤੁਸੀਂ ਆ ਜਾਓ ਅੱਲਾਹ ਖੈਰ ਦੇ ਬੇੜੇ ਪਾਰ। ਹਾਂਜੀ ਸਾਜਦ ਸਾਹਿਬ ਦਾ ਫੋਨ ਆ ਰਿਹਾ, ਉਹਨਾਂ ਨੂੰ ਫੋਨ ਕਰਨੇ ਆ, ਉਹਨਾਂ ਦੀ ਖਬਰ ਲੈਂਦੇ ਹਾਂ। ਇੱਥੋਂ ਹੁਣ ਅਸੀਂ ਬਾਹਰ ਨਿਕਲਣੇ ਹਾਂ, ਫਿਰ ਜਿਹੜਾ ਜੀ ਅਮਜਦ ਸਾਹਿਬ ਆਏ ਤਾਂ ਫਿਰ ਬਾਕੀ ਦੀਆਂ ਗੱਲਾਂ। ਇੱਥੇ ਤੱਕ ਸਾਡਾ ਸਫ਼ਰ ਸੁਪਰ ਡੁਪਰ ਮਾਸ਼ਾ ਅੱਲਾਹ, ਇਹੀ ਗੱਲ ਹੈ ਮਾਮੂ, ਬਿਹਤਰੀਨ ਰਿਹਾ। ਇਹ ਜਨਾਬ ਅਸੀਂ ਅਲਹਮਦੁਲਿਲਾ ਜ਼ਬਰ ਜਲਾ ਆਪਣੇ ਟਿਕਾਣੇ 'ਤੇ ਪਹੁੰਚ ਆਏ। ਅਕਸਰ ਅਸੀਂ ਇੱਥੇ ਬਸੰਤੀ ਖਲਾ ਕੇ ਨਾ ਤੁਹਾਡੇ ਨਾਲ ਇੰਟਰੋਡਕਸ਼ਨ ਕਰਦੇ ਹਾਂ, ਅਤੇ ਇਹ ਜਨਾਬ ਸਾਡਾ ਆਪਣਾ ਏਰੀਆ ਪਹੁੰਚ ਆਇਆ। ਹੁਣ ਇਨਸ਼ਾਅੱਲਾ ਵੇਟ ਆ ਜੀ ਅਮਜਦ ਸਾਹਿਬ ਦਾ, ਉਹ ਆਉਣਗੇ ਤਾਂ ਫਿਰ ਸਿੱਧੇ ਘਰ। ਅੱਜ ਦੀ ਜਰਨੀ ਦਾ ਇੱਥੇ ਇਖਤਤਾਮ ਕਰਾਂਗੇ। ਬਹੁਤ ਮੈਂ ਯਾਦ ਰੱਖੇ ਅੱਲਾ ਸੁਣ ਕੇ ਵਾਲੇ, ਠੀਕ ਹੈ ਜੀ।